ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਨਿਊਜ਼ ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਵਿੰਡਸਰ ਦੇ ਸਿੱਖ ਭਾਈਚਾਰੇ ਨੇ ਔਰਤਾਂ ਦੇ ਸ਼ੈਲਟਰਾਂ ਲਈ ਬਣਾਏ ਵੈਲੈਂਟਾਈਨਜ਼ ਕੇਅਰ ਪੈਕੇਜ। ਦਿਆਲਤਾ ਤੇ ਪਿਆਰ ਵੰਡਣਾ ਸਾਡਾ ਮਕਸਦ, ਵੋਲੰਟੀਅਰਸ ਨੇ ਦਿੱਤਾ ਬਿਆਨ। ਪੰਜਾਬੀ ਮੂਲ ਦੇ ਬਲਤੇਜ ਢਿੱਲੋਂ ਸੈਨੇਟਰ ਹੋਏ ਨਿਯੁਕਤ। ਕੈਨੇਡਾ ਦੇ ਪਹਿਲੇ ਦਸਤਾਰਧਾਰੀ RCMP ਅਫਸਰ ਸਨ ਢਿੱਲੋਂ। NDP ਆਗੂ ਜਗਮੀਤ ਸਿੰਘ ਨੇ ਅਮਰੀਕਾ ਦੇ ਟੈਰਿਫ ਖਤਰਿਆਂ ਬਾਰੇ ਕੀਤੀ ਚਰਚਾ। ਟੈਸਲਾ ਆਯਾਤ ਤੇ 100% ਟੈਰਿਫ ਲਗਾਉਣ ਦੀ ਕੀਤੀ ਮੰਗ। ਚੋਣ ਪ੍ਰਚਾਰ ਦੌਰਾਨ ਬੋਲੇ ਡਗ ਫੋਰਡ ਕਿਹਾ ਦੁਬਾਰਾ ਚੁਣੇ ਜਾਣ ਤੇ ਓਨਟਾਰੀਓ ਸਰਕਾਰ ਫੰਡ ਪ੍ਰਾਪਤ ਊਰਜਾ ਮਹੱਤਵਪੂਰਨ ਖਣਿਜ ਜਾਂ ਬੁਨਿਆਦੀ ਢਾਂਚੇ ਦੀ ਇਕੁਇਟੀ ਖਰੀਦਣ ਜਾਂ ਲੈਣ ਤੋਂ ਰੋਕ ਦੇਵੇਗੀ। ਬਿਆਨ ਚੀਨੀ ਸਰਕਾਰੀ ਮਾਲਕੀ ਵਾਲੀਆਂ ਕੰਪਨੀਆਂ ਨੂੰ ਲੈ ਕੇ ਦਿੱਤਾ ਗਿਆ। ਹੁਣ ਖਬਰਾਂ ਵਿਸਥਾਰ ਦੇ ਨਾਲ। ਵਿੰਡਸਰ ਦੇ ਸਿੱਖ ਭਾਈਚਾਰੇ ਨੇ ਸ਼ੈਲਟਰਾਂ 'ਚ ਰਹਿਣ ਵਾਲੀਆਂ ਔਰਤਾਂ ਵਾਸਤੇ ਵੈਲੈਂਟਾਈਨਜ਼ ਕੇਅਰ ਪੈਕੇਜ ਬਣਾਏ ਨੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹਨਾਂ ਔਰਤਾਂ ਨੂੰ ਵੀ ਸਪੈਸ਼ਲ ਮਹਿਸੂਸ ਕਰਵਾਉਣ ਦੀ ਲੋੜ ਹੈ। ਵੋਲੰਟੀਅਰਸ ਦਾ ਕਹਿਣਾ ਹੈ ਕਿ ਦਿਆਲਤਾ ਤੇ ਪਿਆਰ ਵੰਡਣਾ ਹੀ ਸਾਡਾ ਮਕਸਦ ਹੈ। ਇਸ ਐਤਵਾਰ ਵਿੰਡਸਰ ਦੇ ਸਿੱਖ ਭਾਈਚਾਰੇ ਦੇ ਬਹੁਤ ਸਾਰੇ ਮੈਂਬਰਾਂ ਨੇ ਵਿੰਡਸਰ ਯੂਨੀਵਰਸਿਟੀ ਦੇ ਲਾਅ ਸਕੂਲ 'ਚ 2 ਮਹਿਲਾ ਸ਼ੈਲਟਰਾਂ ਲਈ ਵੈਲੈਂਟਾਈਨ ਕਾਰਡਾਂ, ਚਾਕਲੇਟਸ ਤੇ ਨਿੱਜੀ ਦੇਖਭਾਲ ਦੀਆਂ ਚੀਜ਼ਾਂ ਨਾਲ ਭਰੇ ਕੇਅਰ ਪੈਕੇਜ ਤਿਆਰ ਕੀਤੇ। ਵਰਲਡ ਸਿੱਖ ਆਰਗੇਨਾਈਜੇਸ਼ਨ ਆਫ ਕੈਨੇਡਾ ਦੀ ਵਲੰਟੀਅਰ ਕਿਰਪਾ ਕੌਰ ਗਰੇਵਾਲ ਇਸ ਮਦਦ ਮੁਹਿੰਮ ਦੇ ਪ੍ਰਬੰਧਕਾਂ 'ਚੋਂ ਇੱਕ ਸਨ। ਕਿਰਪਾ ਨੇ ਦੱਸਿਆ ਕਿ ਇਸ ਤਰ੍ਹਾਂ ਦੀਆਂ ਪਹਿਲਕਦਮੀਆਂ ਓਨਟਾਰੀਓ ਦੇ ਕਈ ਸ਼ਹਿਰਾਂ 'ਚ ਆਯੋਜਿਤ ਹੁੰਦੀਆਂ ਰਹੀਆਂ ਨੇ, ਪਰ ਵਿੰਡਸਰ 'ਚ ਇਸ ਤਰ੍ਹਾਂ ਦਾ ਆਯੋਜਨ ਪਹਿਲੀ ਵਾਰ ਕੀਤਾ ਗਿਆ ਸੀ। ਕਿਰਪਾ ਨੇ ਕਿਹਾ ਕਿ ਇਹ ਸ਼ੈਲਟਰਾਂ 'ਚ ਰਹਿ ਰਹੀਆਂ ਉਹਨਾਂ ਔਰਤਾਂ ਨੂੰ ਇਹ ਯਾਦ ਦਿਵਾਉਣ ਦਾ ਇੱਕ ਬਹੁਤ ਵਧੀਆ ਮੌਕਾ ਹੈ, ਖਾਸ ਤੌਰ ਤੇ ਵੈਲੈਂਟਾਈਨ ਡੇ ਵਰਗੇ ਸਮੇਂ 'ਚ ਕਿ ਕੋਈ ਉਹਨਾਂ ਬਾਰੇ ਸੋਚ ਰਿਹਾ ਹੈ ਤੇ ਉਹਨਾਂ ਨੂੰ ਪਿਆਰ ਭੇਜ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਆਪਣੇ ਪਹਿਲੇ ਸਾਲ ਵਿੱਚ 100 ਪੈਕੇਜ ਬਣਾ ਰਹੇ ਹਾਂ। ਇਹ ਆਪਣੇ ਆਪ 'ਚ ਕਮਾਲ ਹੈ। ਮੈਨੂੰ ਟੀਮ ਤੇ ਬਹੁਤ ਮਾਣ ਹੈ, ਕਿਉਂਕਿ ਮੈਂ ਸੱਚਮੁੱਚ ਵਿਸ਼ਵਾਸ ਕਰਦੀ ਹਾਂ ਕਿ ਇਸ ਨਾਲ ਸਰਦੀਆਂ 'ਚ ਔਰਤਾਂ ਦੀ ਬਹੁਤ ਮਦਦ ਹੋਵੇਗੀ। ਕਿਰਪਾ ਕੌਰ ਨੇ ਕਿਹਾ ਹੈ ਕਿ ਉਹਨਾਂ ਨੇ ਭਾਈਚਾਰੇ ਤੋਂ ਫੰਡ ਇਕੱਠੇ ਕੀਤੇ ਨੇ, ਚੀਜ਼ਾਂ ਖਰੀਦੀਆਂ ਨੇ ਤੇ ਆਪਣੇ ਪੰਜਾਬ ਵਲੰਟੀਅਰਸ ਦੇ ਨਾਲ 100 ਕੈਰੀਅਰ ਪੈਕੇਜ ਬਣਾਏ ਨੇ, ਜੋ 2 ਮਹਿਲਾ ਸ਼ੈਲਟਰਸ, ਯੇਟਸ ਹਾਊਸ ਅਤੇ ਵੈਲਕਮ ਸ਼ੈਲਟਰ ਨੂੰ ਦਿੱਤੇ ਜਾਣਗੇ। ਇਹਨਾਂ ਪੈਕੇਜਾਂ ਦਾ ਉਦੇਸ਼ ਉਹਨਾਂ ਚੀਜ਼ਾਂ ਨੂੰ ਪ੍ਰਦਾਨ ਕਰਨਾ ਜਿਨ੍ਹਾਂ ਨੂੰ ਇਹਨਾਂ ਹਾਸ਼ਿਆਗਤ ਔਰਤਾਂ ਲਈ ਇੱਕ ਲਗਜ਼ਰੀ ਵਜੋਂ ਵੇਖਿਆ ਜਾ ਸਕਦਾ ਹੈ। ਅਸੀਂ ਇਹਨਾਂ ਔਰਤਾਂ 'ਚ ਸੱਚਮੁੱਚ ਖੁਸ਼ੀ ਤੇ ਪਿਆਰ ਵੰਡਣਾ ਚਾਹੁੰਦੇ ਹਾਂ। ਕਿਰਪਾ ਦਾ ਲੋਕਾਂ ਨੂੰ ਸੰਦੇਸ਼ ਹੈ ਕਿ ਇਸ ਵੈਲੈਂਟਾਈਨ ਹਫ਼ਤੇ ਦੇ ਦੌਰਾਨ ਨਾ ਸਿਰਫ ਇੱਕ ਸਾਥੀ ਨਾਲ ਸਗੋਂ ਵਿਆਪਕ ਭਾਈਚਾਰੇ ਨਾਲ ਪਿਆਰ ਦਾ ਸੁਨੇਹਾ ਫੈਲਾਇਆ ਜਾਵੇਗਾ। ਪੈਕਟਾਂ 'ਚ ਸਾਬਣ, ਦੰਦਾਂ ਦੇ ਬੁਰਸ਼, ਚਾਕਲੇਟਸ, ਨੋ ਫਾਈਲਰ ਵਰਗੀਆਂ ਚੀਜ਼ਾਂ ਵੀ ਸ਼ਾਮਿਲ ਨੇ। ਇਸ ਮਦਦ ਮੁਹਿੰਮ ਵਿੱਚ 11 ਸਾਲ ਦੇ ਤਰਨ ਵਰਗੇ ਛੋਟੀ ਉਮਰ ਦੇ ਬੱਚੇ ਵੀ ਨਜ਼ਰ ਆਏ। ਤਰਨ ਨੇ ਕਿਹਾ ਕਿ ਮੈਂ ਅਜਿਹਾ ਇਸ ਲਈ ਕਰਦਾ ਹਾਂ ਕਿਉਂਕਿ ਇਹ ਦੂਜੇ ਲੋਕਾਂ ਦੀ ਮਦਦ ਕਰਦੇ ਨੇ ਤੇ ਅਜਿਹਾ ਕਰਨਾ ਅੰਦਰੋਂ ਚੰਗਾ ਮਹਿਸੂਸ ਕਰਾਉਂਦਾ ਹੈ। ਵਿੰਡਸਰ ਯੂਨੀਵਰਸਿਟੀ ਦੇ ਵਿਦਿਆਰਥੀ ਜਗਦੀਪ ਸਿੰਘ ਨੇ ਕਿਹਾ ਕਿ ਇਹ ਸ਼ੈਲਟਰ ਘਰੇਲੂ ਹਿੰਸਾ ਦਾ ਸਾਹਮਣਾ ਕਰ ਰਹੇ ਲੋਕਾਂ ਲਈ ਸੁਰੱਖਿਅਤ ਪਨਾਹਗਾਹ ਪ੍ਰਦਾਨ ਕਰਦਾ ਹੈ। ਜਗਦੀਪ ਨੇ ਇਸ ਨੂੰ ਸੇਵਾ ਆਖਦਿਆਂ ਕਿਹਾ ਕਿ ਇਹ ਮਦਦ ਮੁਹਿੰਮ ਇੱਕ ਤਰੀਕੇ ਨਾਲ ਸਮਾਜਿਕ ਬੇਇਨਸਾਫੀਆਂ ਨਾਲ ਲੜਾਈ 'ਚ ਵੀ ਮਦਦਗਾਰ ਹੈ। ਇਹ ਸਾਡੇ ਲਈ ਆਪਣਾ ਧਰਮ ਨਿਭਾਉਣ ਅਤੇ ਉਸ ਸਿੱਖਿਆ ਨੂੰ ਲਾਗੂ ਕਰਕੇ ਘਰੇਲੂ ਹਿੰਸਾ ਦਾ ਸਾਹਮਣਾ ਕਰਨ ਵਾਲਿਆਂ ਦੀ ਮਦਦ ਕਰਨ ਦਾ ਇੱਕ ਵਧੀਆ ਮੌਕਾ ਹੈ। ਇੱਥੇ ਵਿੰਡਸਰ 'ਚ ਅਜਿਹਾ ਹੋਰ ਹੋਣਾ ਚਾਹੀਦਾ ਹੈ। ਅਸੀਂ ਇਸ ਤਰ੍ਹਾਂ ਦੇ ਜਿੰਨੇ ਜ਼ਿਆਦਾ ਸਮਾਗਮ ਕਰਾਂਗੇ, ਘਰੇਲੂ ਹਿੰਸਾ ਦਾ ਸਾਹਮਣਾ ਕਰ ਰਹੇ ਲੋਕਾਂ ਦੀ ਉਨੀ ਹੀ ਵੱਧ ਮਦਦ ਹੋ ਸਕੇਗੀ। ਪੰਜਾਬੀ ਮੂਲ ਦੇ ਬਲਤੇਜ ਢਿੱਲੋਂ ਸੈਨੇਟਰ ਨਿਯੁਕਤ ਕੀਤੇ ਗਏ ਨੇ। ਇਹਨਾਂ ਦੇ ਨਾਲ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ 2 ਹੋਰ ਸੈਨੇਟਰਸ ਨੂੰ ਨਿਯੁਕਤ ਕੀਤਾ ਹੈ ਤੇ ਟੋਟਲ ਗਿਣਤੀ 3 ਹੈ। ਦੱਸ ਦਈਏ ਕਿ ਬਲਤੇਜ ਢਿੱਲੋਂ ਕੈਨੇਡਾ ਦੇ ਪਹਿਲੇ ਦਸਤਾਰਧਾਰੀ RCMP ਅਫਸਰ ਨੇ। ਪੰਜਾਬੀ ਮੂਲ ਦੇ ਬਲਤੇਜ ਢਿੱਲੋਂ ਨੂੰ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਸੈਨੇਟਰ ਨਿਯੁਕਤ ਕੀਤੇ ਜਾਣ ਤੇ ਭਾਈਚਾਰੇ 'ਚ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ। ਜਸਟਿਨ ਟਰੂਡੋ ਵੱਲੋਂ ਢਿੱਲੋਂ ਸਣੇ ਕੁੱਲ 3 ਵਿਅਕਤੀਆਂ ਦੀ ਨਿਯੁਕਤੀ ਕੀਤੀ ਗਈ ਹੈ। ਇਸ ਲਿਸਟ ਵਿੱਚ ਕਿਊਬੈਕ ਤੋਂ ਸਾਬਕਾ ਡਿਪਲੋਮੈਟ ਮਾਰਟਿਨ ਹੈਬਰਟ ਅਤੇ ਸਸਕੈਚੁਆਨ ਤੋਂ ਟੌਡ ਲੂਇਸ, ਜੋ ਕਿ ਕੈਨੇਡੀਅਨ ਫੈਡਰੇਸ਼ਨ ਆਫ ਐਗਰੀਕਲਚਰ ਦੇ ਮੌਜੂਦਾ ਪ੍ਰੈਜ਼ੀਡੈਂਟ ਨੇ, ਸ਼ਾਮਿਲ ਨੇ। ਇਹਨਾਂ ਨਿਯੁਕਤੀਆਂ ਬਾਰੇ ਬੋਲਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਸੁਤੰਤਰ ਸਲਾਹਕਾਰ ਬੋਰਡ ਦੁਆਰਾ ਇਹਨਾਂ ਸੈਨੇਟਰਾਂ ਦੀ ਸਿਫਾਰਿਸ਼ ਕੀਤੀ ਗਈ ਸੀ ਤੇ ਇਹ ਨਿਯੁਕਤੀਆਂ ਮੈਰਿਟ ਦੇ ਆਧਾਰ ਤੇ ਹੋਈਆਂ ਨੇ। ਨਵੀਆਂ ਨਿਯੁਕਤੀਆਂ ਤੋਂ ਬਾਅਦ ਵੀ ਸੈਨੇਟ ਵਿੱਚ 7 ਸੀਟਾਂ ਖਾਲੀ ਨੇ। ਓਨਟਾਰੀਓ 'ਚ 3, ਬ੍ਰਿਟਿਸ਼ ਕੋਲੰਬੀਆ, ਕਿਊਬੈਕ, ਨਿਊ ਬ੍ਰੰਸਵਿਕ ਅਤੇ ਨੋਵਾ ਸਕੋਸ਼ੀਆ ਦੇ ਵਿੱਚ 1-1 ਸੀਟ ਖਾਲੀ ਹੈ। ਸੈਨੇਟਰਸ ਨੂੰ ਵਧਾਈ ਦਿੰਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਇਹਨਾਂ ਦੇ ਤਜਰਬੇ ਸੈਨੇਟ ਲਈ ਲਾਭਕਾਰੀ ਹੋਣਗੇ। ਟਰੂਡੋ ਨੇ ਕਿਹਾ ਕਿ ਮੈਨੂੰ ਭਰੋਸਾ ਹੈ ਕਿ ਨਵ ਨਿਯੁਕਤ ਸੈਨੇਟਰ ਆਪਣੇ ਭਾਈਚਾਰਿਆਂ ਲਈ ਮਜ਼ਬੂਤ ਆਵਾਜ਼ ਬਣਨਾ ਜਾਰੀ ਰੱਖਣਗੇ। ਰੇਡੀਓ ਕੈਨੇਡਾ ਇੰਟਰਨੈਸ਼ਨਲ ਨਾਲ ਵਿਸ਼ੇਸ਼ ਗੱਲਬਾਤ ਦੇ ਦੌਰਾਨ ਢਿੱਲੋਂ ਨੇ ਕਿਹਾ ਕਿ ਉਹ ਇਸ ਨਿਯੁਕਤੀ ਤੋਂ ਬੇहद ਖੁਸ਼ ਨੇ। ਢਿੱਲੋਂ ਨੇ ਕਿਹਾ ਕਿ ਇਹ ਨਿਯੁਕਤੀ ਮੇਰੇ ਅਤੇ ਪੂਰੇ ਪੰਜਾਬੀ ਭਾਈਚਾਰੇ ਲਈ ਮਾਣ ਵਾਲੀ ਗੱਲ ਹੈ। ਇਸ ਨਾਲ ਪੂਰੇ ਭਾਈਚਾਰੇ ਦਾ ਸਿਰ ਉੱਚਾ ਹੋਇਆ। ਮੈਂ ਇਹ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਬਲਤੇਜ ਢਿੱਲੋਂ ਨੇ ਨਵੇਂ ਨੌਜਵਾਨਾਂ ਨੂੰ ਸੰਦੇਸ਼ ਬਾਬਤ ਸਵਾਲ ਦਾ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਕੈਨੇਡਾ ਅਫਸਰਾਂ ਦਾ ਦੇਸ਼ ਹੈ ਅਤੇ
ਇਮੀਗ੍ਰੈਂਟਸ ਲਈ ਅਥਾਹ ਸੰਭਾਵਨਾਵਾਂ ਨੇ। ਸੈਨੇਟ ਨੂੰ ਕੈਨੇਡਾ ਦਾ ਉੱਪਰਲਾ ਸਦਨ ਕਿਹਾ ਜਾਂਦਾ ਹੈ। ਹਾਊਸ ਆਫ ਕਾਮਨਸ ਵਾਂਗ ਇਸ ਸਦਨ ਦੇ ਮੈਂਬਰ ਵੋਟਾਂ ਨਾਲ ਹੀ ਚੁਣ ਕੇ ਨਹੀਂ ਆਉਂਦੇ। ਕੈਨੇਡਾ ਦਾ ਗਵਰਨਰ ਜਨਰਲ ਪ੍ਰਧਾਨ ਮੰਤਰੀ ਦੀ ਸਲਾਹ ਦੇ ਆਧਾਰ ਤੇ ਸੈਨੇਟਰਸ ਦੀ ਨਿਯੁਕਤੀ ਕਰਦਾ ਹੈ। ਕੈਨੇਡਾ 'ਚ ਸੈਨੇਟਰਸ ਦੀ ਕੁੱਲ ਗਿਣਤੀ 105 ਹੈ, ਜੋ ਕਿ ਵੱਖ-ਵੱਖ ਪ੍ਰੋਵਿੰਸਿਸ ਦੇ ਹਿਸਾਬ ਨਾਲ ਵੰਡੀ ਹੋਈ ਹੈ। ਓਨਟਾਰੀਓ ਅਤੇ ਕਿਊਬੈਕ ਕੋਲ ਸਭ ਤੋਂ ਵਧੇਰੇ 24 ਸੀਟਾਂ ਨੇ। ਸੈਨੇਟਰਸ ਦੀ ਨਿਯੁਕਤੀ ਲਈ ਸੁਤੰਤਰ ਸਲਾਹਕਾਰ ਬੋਰਡ ਦਾ ਗਠਨ 2016 ਦੌਰਾਨ ਹੋਇਆ ਸੀ, ਜੋ ਕਿ ਸਮੇਂ-ਸਮੇਂ ਤੇ ਆਪਣੀਆਂ ਸਿਫਾਰਸ਼ਾਂ ਦਿੰਦਾ ਹੈ। ਸੈਨੇਟਰ 75 ਸਾਲ ਦੀ ਉਮਰ ਤੱਕ ਆਪਣੇ ਅਹੁਦੇ ਤੇ ਰਹਿ ਸਕਦੇ ਨੇ। ਸੈਨੇਟਰ ਸੰਭਾਵੀ ਨਵੇਂ ਕਾਨੂੰਨਾਂ ਤੇ ਚਰਚਾ ਕਰਨ ਅਤੇ ਜਨਤਕ ਨੀਤੀ ਦੀ ਸਮੀਖਿਆ ਕਰਨ ਦੇ ਨਾਲ-ਨਾਲ ਜਨਤਕ ਮਹੱਤਤਾ ਦੇ ਮਾਮਲਿਆਂ ਤੇ ਬਹਿਸ ਕਰਨ ਲਈ ਸੈਸ਼ਨਾਂ 'ਚ ਹਿੱਸਾ ਲੈਣ ਤੋਂ ਇਲਾਵਾ ਮੀਟਿੰਗਾਂ ਆਦਿ 'ਚ ਹਿੱਸਾ ਲੈਂਦੇ ਨੇ। ਮੀਡੀਆ ਏਜੰਸੀਆਂ ਦੀ ਲੰਘੇ ਮਹੀਨੇ ਦੀ ਪ੍ਰਕਾਸ਼ਿਤ ਖਬਰ ਮੁਤਾਬਕ ਮੌਜੂਦਾ ਸੈਨੇਟਰਾਂ ਦੀ ਇੱਕ ਮਹੱਤਵਪੂਰਨ ਸੰਖਿਆ ਸਿਆਸੀ ਪਾਰਟੀਆਂ ਨਾਲ ਸੰਬੰਧਿਤ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਫੈਡਰਲ ਲਿਬਰਲ ਜਾਂ ਪ੍ਰੋਵਿੰਸ਼ੀਅਲ ਲਿਬਰਲ ਪਾਰਟੀਆਂ ਨਾਲ ਜੁੜੇ ਹੋਏ ਨੇ। ਇੱਕ ਸਵਾਲ ਦੇ ਜਵਾਬ ਵਿੱਚ ਢਿੱਲੋਂ ਨੇ ਕਿਹਾ ਕਿ ਉਹ ਫੈਡਰਲ ਲਿਬਰਲ ਪਾਰਟੀ ਨਾਲ ਜੁੜੇ ਨਹੀਂ ਹੋਏ ਅਤੇ ਨਾ ਹੀ ਉਹਨਾਂ ਕੋਲ ਪਾਰਟੀ ਦੀ ਮੈਂਬਰਸ਼ਿਪ ਰਹੀ ਹੈ। ਬਲਤੇਜ ਸਿੰਘ ਢਿੱਲੋਂ ਨੂੰ ਕੈਨੇਡਾ ਦੀ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ 'ਚ ਪਹਿਲੇ ਦਸਤਾਰਧਾਰੀ ਅਫਸਰ ਹੋਣ ਦਾ ਮਾਣ ਹਾਸਿਲ ਹੈ। ਇਸ ਸਮੇਂ ਬ੍ਰਿਟਿਸ਼ ਕੋਲੰਬੀਆ ਦੇ ਸਰੀ ਸ਼ਹਿਰ 'ਚ ਰਹਿ ਰਹੇ ਢਿੱਲੋਂ ਨੇ RCMP 'ਚ 30 ਸਾਲ ਸੇਵਾਵਾਂ ਨਿਭਾਈਆਂ ਨੇ। ਢਿੱਲੋਂ ਦਾ ਪਰਿਵਾਰ 1983 ਦੌਰਾਨ ਮਲੇਸ਼ੀਆ ਤੋਂ ਕੈਨੇਡਾ ਆਇਆ। ਬਲਤੇਜ ਢਿੱਲੋਂ ਨੇ RCMP ਨਾਲ ਵਲੰਟੀਅਰ ਵਜੋਂ ਕੰਮ ਸ਼ੁਰੂ ਕਰ ਦਿੱਤਾ। 1999 ਦੌਰਾਨ ਜਦੋਂ ਬਲਤੇਜ ਢਿੱਲੋਂ ਨੂੰ RCMP 'ਚ ਨੌਕਰੀ ਦੀ ਪੇਸ਼ਕਸ਼ ਹੋਈ ਤਾਂ ਉਹਨਾਂ ਨੂੰ ਵਾਲ ਕਟਵਾਉਣ ਅਤੇ ਸ਼ੇਵ ਕਰਨ ਲਈ ਕਿਹਾ ਗਿਆ, ਕਿਉਂਕਿ ਨਿਯਮਾਂ ਮੁਤਾਬਿਕ ਉਸ ਸਮੇਂ ਪੁਲਿਸ ਦੀ ਵਰਦੀ 'ਚ ਟੋਪੀ ਪਾਉਣਾ ਸ਼ਾਮਿਲ ਸੀ, ਪਰ ਢਿੱਲੋਂ ਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ। RCMP ਵੱਲੋਂ ਆਪਣੇ ਨਿਯਮਾਂ 'ਚ ਸੋਧ ਕੀਤੀ ਗਈ ਤੇ ਢਿੱਲੋਂ ਨੇ ਅਗਸਤ 1990 ਦੌਰਾਨ ਪਹਿਲੇ ਦਸਤਾਰਧਾਰੀ ਵਿਅਕਤੀ ਦੇ ਤੌਰ ਤੇ ਨੌਕਰੀ ਸ਼ੁਰੂ ਕਰ ਲਈ। RCMP ਵਿੱਚ ਨੌਕਰੀ ਦੌਰਾਨ ਢਿੱਲੋਂ ਨੇ ਕਈ ਉੱਚ ਪੱਧਰੀ ਮਾਮਲਿਆਂ ਦੀ ਜਾਂਚ ਵਿੱਚ ਸ਼ਮੂਲੀਅਤ ਕੀਤੀ। ਢਿੱਲੋਂ ਨੇ 1985 'ਚ 에ਅਰ ਇੰਡੀਆ ਦੇ ਜਹਾਜ਼ 'ਚ ਧਮਾਕੇ ਦੀ ਜਾਂਚ 'ਚ ਕੰਮ ਕੀਤਾ। ਇਸ ਮਾਮਲੇ 'ਚ 329 ਲੋਕਾਂ ਦੀ ਮੌਤ ਹੋ ਗਈ ਸੀ। ਢਿੱਲੋਂ ਨੇ 2003 ਦੌਰਾਨ ਇੱਕ ਸੀਰੀਅਲ ਕਿਲਰ ਵਿਲੀਅਮ ਪਿਕਟਨ ਦੇ ਮਾਮਲੇ 'ਚ ਜਾਂਚ ਕੀਤੀ। ਵਿਲੀਅਮ ਪਿਕਟਨ ਨੇ 49 ਕਤਲ ਕੀਤੇ ਸਨ। 2019 ਦੌਰਾਨ ਆਪਣੀਆਂ ਕਰੀਬ 30 ਸਾਲ ਦੀਆਂ ਸੇਵਾਵਾਂ ਤੋਂ ਬਾਅਦ ਢਿੱਲੋਂ ਨੇ RCMP ਤੋਂ ਰਿਟਾਇਰਮੈਂਟ ਲੈ ਲਈ। 2024 ਦੀਆਂ ਪ੍ਰੋਵਿੰਸ਼ੀਅਲ ਚੋਣਾਂ ਦੌਰਾਨ ਢਿੱਲੋਂ ਨੇ ਸਰੀ ਸਰਪੈਂਟਾਈਨ ਰਾਈਡਿੰਗ ਤੋਂ NDP ਉਮੀਦਵਾਰ ਵਜੋਂ ਚੋਣ ਲੜੀ ਸੀ, ਪਰ ਉਹ ਅਸਫਲ ਰਹੇ। ਇਸ ਚੋਣ ਵਿੱਚ ਸਾਬਕਾ ਸਰੀ ਮੇਅਰ ਲਿੰਡਾ ਹੈਪਨਰ ਜੇਤੂ ਰਹੇ ਸਨ। ਬਲਤੇਜ ਢਿੱਲੋਂ ਵਰਕ ਸੇਫ BC ਦੇ ਬੋਰਡ ਆਫ ਡਾਇਰੈਕਟਰਸ ਦੇ ਚੇਅਰ ਵੀ ਨੇ। ਢਿੱਲੋਂ ਦੀ ਇਹ ਨਿਯੁਕਤੀ 30 ਜੂਨ 2023 ਤੋਂ ਸ਼ੁਰੂ ਹੋਈ ਹੈ ਅਤੇ ਇਸ ਦੀ ਮਿਆਦ 3 ਸਾਲ ਦੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਭਾਰਤੀ ਮੂਲ ਦੇ ਵਿਮ ਕੋਚਰ 2010 ਦੌਰਾਨ ਸੈਨੇਟਰ ਚੁਣੇ ਗਏ ਸਨ। ਕੋਚਰ ਨੂੰ ਉਸ ਸਮੇਂ ਦੇ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਵੱਲੋਂ ਨਿਯੁਕਤ ਕੀਤਾ ਗਿਆ ਸੀ। ਕੋਚਰ ਤੋਂ ਇਲਾਵਾ ਯੂਗਾਂਡਾ 'ਚ ਜੰਮੀ ਭਾਰਤੀ ਮੂਲ ਦੀ ਮੁਬੀਨਾ ਜ਼ੈਫਰ ਨੂੰ 2001 'ਚ ਸੈਨੇਟ ਮੈਂਬਰ ਨਿਯੁਕਤ ਕੀਤਾ ਗਿਆ ਸੀ। NDP ਆਗੂ ਜਗਮੀਤ ਸਿੰਘ ਨੇ ਅਮਰੀਕਾ ਦੇ ਟੈਰਿਫ ਖਤਰਿਆਂ ਬਾਰੇ ਚਰਚਾ ਕਰਨ ਲਈ ਆਟੋ ਵਰਕਰਸ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਵਿੰਸਰ ਓਨਟਾਰੀਓ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਆਪਣੀਆਂ ਟਿੱਪਣੀਆਂ ਦੇ ਵਿੱਚ ਜਗਮੀਤ ਸਿੰਘ ਨੇ ਸੰਘੀ ਸਰਕਾਰ ਨੂੰ ਕੈਨੇਡਾ 'ਚ ਟੈਸਲਾ ਆਯਾਤ ਤੇ 100% ਟੈਰਿਫ ਲਗਾਉਣ ਦੀ ਮੰਗ ਕੀਤੀ ਹੈ। ਟੈਸਲਾ ਦੇ CEO ਐਲਨ ਮਸਕ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਇੱਕ ਮੁੱਖ ਸਹਿਯੋਗੀ ਨੇ, ਜੋ ਕੈਨੇਡੀਅਨ ਸਮਾਨ ਤੇ ਟੈਰਿਫ ਲਗਾਉਣ ਦੀ ਧਮਕੀ ਦਿੰਦੇ ਰਹਿੰਦੇ ਨੇ। ਸਿੰਘ ਨੇ ਇਹ ਵੀ ਸਹੁੰ ਖਾਧੀ ਹੈ ਕਿ ਇੱਕ NDP ਸਰਕਾਰ ਇਲੈਕਟ੍ਰਿਕ ਵਾਹਨਾਂ ਲਈ ਨਗਦ ਛੋਟਾਂ ਵਾਪਸ ਲਿਆਏਗੀ ਤੇ ਉਹਨਾਂ ਨੂੰ $5,000 ਤੋਂ ਵਧਾ ਕੇ $10,000 ਕਰੇਗੀ। We got, right now, Donald Trump's already announced that he's going to bring in steel and aluminum tariffs. We're going through this roller coaster. He says there's a 30-day pause, and now he's announced more tariffs. So first, on that steel and aluminum tariff, we've got to fight back. We've got to punch back with retaliatory tariffs. That's step one. And we also have to put in place supports for the workers impacted. Now for steel and aluminum, but in general, we can't just wait till the last minute and scramble. We know that the auto sector is also worried about impacts on workers. Our first priority is to stop these tariffs, but then alongside that, we're going to make sure we don't let workers bear the brunt of it, so workers get supported. And I've been speaking to a lot of Canadians about how they feel about what Donald Trump's doing. Of course, there's worry, but now Canadians are pissed off. They feel insulted. You know, we were good neighbors. We worked together to build a good economy, and Donald Trump has insulted us. People feel offended at this idea of the 51st state. So Canadians on their own are already taking action. They're saying, we're going to buy Canadian, we're going to boycott American. And I want to acknowledge all the Canadians making that decision. Thank you for doing that. It's the right thing to do. We want to make it easier for Canadians to make that choice. So if you're making a big purchase, like buying a car, probably one of the biggest purchases in your life, we want to support Canadians who want to buy Canadian by bringing back the rebate on electric vehicles. We want to double it for Canadian vehicles. So $10,000 rebate if you buy a vehicle made in Canada.
We're here in the automotive capital of Canada. I think it's very fitting to make that announcement to support Canadians who want to support workers building the important things that we have in our own country. So to do that, we're going to support you with a $10,000 rebate. Let's buy Canadian. Let's buy Canadian vehicles. We also want to punch back against those that are taking shots at our sovereignty. We know that the billionaire buddy of Donald Trump, Elon Musk, is a driving force behind the 51st state. So let's punch back against him. I should also mention he's not only the billionaire buddy of Donald Trump, he's also the billionaire buddy of Pierre Poilievre here in Canada. We want to pick a fight with this guy because we want to take him on. I'm not going to stand back while he takes shots at our country. So our move now is we want to put a 100% tariff on Tesla cars. You pick a fight with Canada, we're going to fight back. We're going to make sure Donald Trump and Elon Musk feel it. So that's our vision. We want to be able to support Canadians, to buy Canadian, and we're going to fight back at those that are taking shots at our country. ਓਨਟਾਰੀਓ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਡਗ ਫੋਰਡ ਓਕਵਿਲ ਦੇ ਵਿੱਚ ਇੱਕ ਮੁਹਿੰਮ ਤੋਂ ਬਾਅਦ ਨਿਊਜ਼ ਕਾਨਫਰੰਸ ਕਰ ਰਹੇ ਸਨ, ਜਿਸ ਦੌਰਾਨ ਉਹਨਾਂ ਨੇ ਐਲਾਨ ਕੀਤਾ ਕਿ ਦੁਬਾਰਾ ਚੁਣੀ ਗਈ ਪੀਸੀ ਸਰਕਾਰ ਚੀਨੀ ਸਰਕਾਰੀ ਮਾਲਕੀ ਵਾਲੀਆਂ ਕੰਪਨੀਆਂ ਨੂੰ ਓਨਟਾਰੀਓ ਸਰਕਾਰ ਦੁਆਰਾ ਫੰਡ ਪ੍ਰਾਪਤ ਊਰਜਾ, ਮਹੱਤਵਪੂਰਨ ਖਣਿਜ ਜਾਂ ਬੁਨਿਆਦੀ ਢਾਂਚੇ ਦੀ ਇਕੁਇਟੀ ਖਰੀਦਣ ਜਾਂ ਲੈਣ ਤੋਂ ਰੋਕ ਦੇਵੇਗੀ। ਫੋਰਡ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਟੀਲ ਅਤੇ ਐਲੂਮੀਨੀਅਮ ਦੀ ਦਰਾਮਦ ਤੇ 25% ਟੈਰਿਫ ਲਗਾਉਣ ਦੀ ਯੋਜਨਾ ਤੇ ਟਿੱਪਣੀ ਕੀਤੀ ਹੈ। ਉਹਨਾਂ ਨੂੰ ਰਾਸ਼ਟਰਪਤੀ ਟਰੰਪ ਤੇ ਕੈਨੇਡਾ ਵਿਰੁੱਧ ਚੱਲ ਰਹੇ ਕਬਜ਼ੇ ਦੇ ਖਤਰਿਆਂ ਅਤੇ ਸਿਹਤ ਸੰਭਾਲ ਉਡੀਕ ਸਮੇਂ ਤੇ ਵੀ ਪੱਤਰਕਾਰਾਂ ਨੇ ਸਵਾਲ ਪੁੱਛੇ ਤੇ ਉਹਨਾਂ ਨੇ ਬਖੂਬੀ ਜਵਾਬ ਦਿੱਤਾ। Shifting goalposts constantly and constant chaos, all designed to hurt our economy and undermine our workers. There's more. In an interview, he told a reporter he's serious about Canada becoming the 51st state. He said annexing Canada is a real thing. Those are his words. I know it's hard to hear. I know you want to, make sure and hope it's all bluster and all talk, but this threat is real, and this threat will be real for the next 4 years. Canada, Ontario, we're in a battle for the future of our economy, for the future of our province and our country. When it's required, we need to stand tall and stand proud. We need to speak loudly to make it clear Canada is not for sale. But when it makes sense for us in the US, we need to engage and align on shared priorities. I haven't been shy to disagree with President Trump when he's threatened Canada, when he's threatened Ontario jobs. I've pushed back, and I'll continue to do so with everything I've got. At the same time, we have to act when it's the right thing to do in protecting our border, making our communities more safe. That's the definition of the right thing to do. This past weekend, I was in Niagara, talking about the progress we've made to protect our border and urging the Trudeau government to do more. We need the federal government to pass strict and severe mandatory minimum sentences for any thug convicted of trafficking fentanyl or other dangerous drugs. The province and the federal government need to work together to get to the root cause, auditing banks, credit unions, and any financial institution that may be financing gangs or cartels. And we need the Trudeau government to get on with naming the fentanyl czar. It's been 7 days, it's been a whole week. This can't be the speed we operate at. Prime Minister Trudeau, I'm urging you, name the fentanyl czar today, name them now. As we stare down the threat of tariffs and growing economic risks from south of the border, risk that will last through the next 4 years, I want to reiterate what I've said before, what I've said from the very beginning. Canada and the United States are the strongest when we work together. For decades, we've been in each other's largest trading partners, creating jobs, growing businesses, and putting bigger paychecks into workers' pockets. On both sides of the border, that's what we need to make sure we stay focused on every single day. Working together, we can make Canada and the US the richest, most successful, safest, most secure two countries on the planet. We have to stay united. And we have to stay focused on the real threat to our shared economic success, China.
China is playing by its own rules, is flooding markets, hijacking supply chains, undercutting our workers, and threatening our industries. I'll tell you right now, Ontario isn't going to sit back and let it happen. We will always stand up for our workers. We will do whatever it takes to protect Ontario, their families, the workers, the businesses and communities. ਫਰਾਂਸ ਦੇ ਪੈਰਿਸ ਵਿੱਚ ਪੱਤਰਕਾਰਾਂ ਦੇ ਨਾਲ ਸੰਖੇਪ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਕੈਨੇਡੀਅਨ ਉਤਪਾਦਾਂ ਸਣੇ ਸੰਯੁਕਤ ਰਾਜ 'ਚ ਦਾਖਲ ਹੋਣ ਵਾਲੇ ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਤੇ 25% ਟੈਰਿਫ ਲਗਾਉਣ ਦੇ ਫੈਸਲੇ ਤੇ ਪ੍ਰਤੀਕਿਰਿਆ ਦਿੱਤੀ ਹੈ। ਪ੍ਰਧਾਨ ਮੰਤਰੀ AI ਐਕਸ਼ਨ ਸੰਮੇਲਨ 'ਚ ਹਿੱਸਾ ਲੈਣ ਲਈ ਪੈਰਿਸ ਗਏ ਹੋਏ ਨੇ। ਇੱਕ ਸੀਨੀਅਰ ਕੈਨੇਡੀਅਨ ਅਧਿਕਾਰੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੇਂਸ ਨੂੰ ਚੇਤਾਵਨੀ ਦਿੱਤੀ ਹੈ ਕਿ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਤੇ ਟੈਰਿਫ ਲਗਾਉਣ ਨਾਲ ਉਹਨਾਂ ਦੇ ਗ੍ਰਹਿ ਰਾਜ ਓਹੀਓ ਨੂੰ ਨੁਕਸਾਨ ਹੋਵੇਗਾ। ਦੋਵੇਂ ਨੇਤਾ ਪੈਰਿਸ ਦੇ ਵਿੱਚ ਇੱਕ ਅੰਤਰਰਾਸ਼ਟਰੀ ਸੰਮੇਲਨ ਦੇ ਮੌਕੇ ਤੇ ਮਿਲੇ ਕਿਉਂਕਿ ਟਰੰਪ ਪ੍ਰਸ਼ਾਸਨ 12 ਮਾਰਚ ਤੋਂ ਪ੍ਰਭਾਵੀ ਆਪਣੇ ਸਭ ਤੋਂ ਵੱਡੇ ਸਪਲਾਇਰ ਕੈਨੇਡਾ ਤੋਂ ਸਾਰੇ ਸਟੀਲ ਅਤੇ ਐਲੂਮੀਨੀਅਮ ਆਯਾਤ ਤੇ 25% ਟੈਰਿਫ ਲਗਾਉਣ ਦੀ ਆਪਣੀ ਧਮਕੀ ਦੇ ਨਾਲ ਕਾਫੀ ਕੁਝ ਕਹਿ ਚੁੱਕਾ ਹੈ। Tariffs on Canadian steel and aluminum would be entirely unjustified. We are the US's closest ally. Our economies are integrated. Canadian steel and aluminum is used in a number of key American industries, whether it's defense, shipbuilding, manufacturing, energy, automotive. Together we make North America more competitive. We will be working with the American administration over the coming weeks to highlight the negative impacts on Americans and Canadians of these unacceptable tariffs. But we'll also be working with our international partners and friends. And if it comes to that, our response, of course, will be firm and clear. We will stand up for Canadian workers. We will stand up for Canadian industries. And more Canadians will stand up for each other. This is a moment of pride. This is a moment of pulling together. This is a moment for Canada to be solid in our identity, in our sovereignty, and in our presence for our friends and neighbours. As usual, we hope that it will not come to that. We will work with the American administration and highlight that imports of Canadian steel and aluminum create thousands, if not millions, of jobs and support families across the United States. We have been doing things together in an extraordinarily integrated way for many, many years, and we will look to continue to work with our closest ally and partner. We should be doing more together, not fighting with each other, but Canadians will stand up strongly and firmly if we need to. ਨਿਆਂ ਮੰਤਰੀ ਆਰਿਫ ਵਿਰਾਨੀ ਅਗਲੀਆਂ ਫੈਡਰਲ ਚੋਣਾਂ ਨਹੀਂ ਲੜਨਗੇ। ਇੱਕ ਤੋਂ ਬਾਅਦ ਇੱਕ ਕੈਬਨਿਟ ਮੰਤਰੀਆਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਉਹ ਚੋਣਾਂ ਨਹੀਂ ਲੜਨਗੇ। ਆਰਿਫ ਵਿਰਾਨੀ 5ਵੇਂ ਕੈਬਨਿਟ ਮੰਤਰੀ ਨੇ ਜਿਨ੍ਹਾਂ ਨੇ ਇਹ ਗੱਲ ਆਖੀ ਹੈ। ਦਸੰਬਰ ਦੇ ਕੈਬਨਿਟ ਫੇਰਬਦਲ ਤੋਂ ਬਾਅਦ 5 ਮੰਤਰੀ ਦੁਬਾਰਾ ਫੈਡਰਲ ਚੋਣਾਂ ਨਾ ਲੜਨ ਦਾ ਐਲਾਨ ਕਰ ਚੁੱਕੇ ਨੇ, ਜਿਸ ਤੋਂ ਬਾਅਦ ਆਰਿਫ ਵਿਰਾਨੀ ਦਾ ਨਾਮ ਵੀ ਸਾਹਮਣੇ ਆ ਚੁੱਕਾ ਹੈ। ਆਰਿਫ ਨੇ ਕਿਹਾ ਹੈ ਕਿ ਜਦੋਂ ਤੱਕ ਉਹ ਆਪਣੇ ਅਹੁਦੇ ਦੇ ਉੱਤੇ ਮੌਜੂਦ ਨੇ ਉਦੋਂ ਤੱਕ ਸੇਵਾਵਾਂ ਬਖੂਬੀ ਨਿਭਾਉਣਗੇ। ਉਹਨਾਂ ਕਿਹਾ ਹੈ ਕਿ ਉਹ ਇਸ ਅਹੁਦੇ ਦੇ ਉੱਤੇ ਰਹਿੰਦਿਆਂ ਹੋਇਆਂ ਆਪਣੇ ਪਰਿਵਾਰ ਨੂੰ ਸਮਾਂ ਨਹੀਂ ਦੇ ਪਾ ਰਹੇ। ਕੈਨੇਡਾ ਦੇ ਨਿਆਂ ਮੰਤਰੀ ਆਰਿਫ ਵਿਰਾਨੀ ਨੇ ਐਲਾਨ ਕੀਤਾ ਹੈ ਕਿ ਉਹ ਅਗਲੀਆਂ ਫੈਡਰਲ ਚੋਣਾਂ ਨਹੀਂ ਲੜਨਗੇ। ਟੋਰਾਂਟੋ ਤੋਂ MP ਆਰਿਫ ਵਿਰਾਨੀ ਦਸੰਬਰ ਦੇ ਕੈਬਨਿਟ ਫੇਰਬਦਲ ਤੋਂ ਬਾਅਦ 5ਵੇਂ ਕੈਬਨਿਟ ਮੰਤਰੀ ਨੇ ਜਿਨ੍ਹਾਂ ਨੇ ਅਗਲੀਆਂ ਫੈਡਰਲ ਚੋਣਾਂ ਨਾ ਲੜਨ ਦਾ ਫੈਸਲਾ ਕੀਤਾ ਹੈ। ਜੇ ਟਰੂਡੋ ਨੂੰ ਵੀ ਸ਼ਾਮਲ ਕੀਤਾ ਜਾਵੇ ਤਾਂ ਵਿਰਾਨੀ 6ਵੇਂ ਮੰਤਰੀ ਨੇ। ਇੱਕ ਬਿਆਨ 'ਚ ਵਿਰਾਨੀ ਨੇ ਕਿਹਾ ਹੈ ਕਿ ਪਾਰਕਡੇਲ ਹਾਈ ਪਾਰਕ ਤੋਂ ਲਗਾਤਾਰ 3 ਵਾਰੀ MP ਵਜੋਂ ਸੇਵਾ ਨਿਭਾਉਣਾ ਮੇਰੇ ਜੀਵਨ ਦਾ ਮਾਣ ਹੈ। ਉਹਨਾਂ ਕਿਹਾ ਕਿ ਕਈ ਹਫ਼ਤੇ ਵਿਚਾਰ ਕਰਨ ਤੋਂ ਬਾਅਦ ਭਰੇ ਦਿਲ ਨਾਲ ਉਹਨਾਂ ਨੇ ਇਹ ਫੈਸਲਾ ਕੀਤਾ ਹੈ। ਵਿਰਾਨੀ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਕੋਲ ਸੇਵਾ ਕਰਨ ਦਾ ਮੌਕਾ ਰਹੇਗਾ ਉਹ ਮੰਤਰੀ ਦੇ ਤੌਰ ਤੇ ਕੰਮ ਜਾਰੀ ਰੱਖਣਗੇ ਅਤੇ ਅਗਲੀਆਂ ਚੋਣਾਂ ਤੱਕ MP ਬਣੇ ਰਹਿਣਗੇ। ਵਿਰਾਨੀ ਪਹਿਲੀ ਵਾਰ 2015 'ਚ MP ਬਣੇ ਸਨ। 2023 ਦੇ ਵਿੱਚ ਨਿਆਂ ਮੰਤਰਾਲਾ ਦਿੱਤੇ ਜਾਣ ਤੋਂ ਪਹਿਲਾਂ ਉਹ ਇਮੀਗ੍ਰੇਸ਼ਨ, ਹੈਰੀਟੇਜ, ਨਿਆਂ ਅਤੇ ਅੰਤਰਰਾਸ਼ਟਰੀ ਵਪਾਰ ਵਰਗੇ ਕਈ ਮੰਤਰਾਲਿਆਂ 'ਚ ਪਾਰਲੀਮੈਂਟਰੀ ਸਕੱਤਰ ਦੀ ਭੂਮਿਕਾ ਨਿਭਾ ਚੁੱਕੇ ਨੇ। ਵਿਰਾਨੀ ਕਹਿੰਦੇ ਨੇ ਕਿ ਉਹਨਾਂ ਦੇ ਰਾਜਨੀਤਿਕ ਕਰੀਅਰ ਕਰਕੇ ਉਹ ਆਪਣੀ ਪਤਨੀ ਅਤੇ 2 ਪੁੱਤਰਾਂ ਤੋਂ ਅਕਸਰ ਦੂਰ ਰਹਿੰਦੇ ਨੇ, ਜਿਨ੍ਹਾਂ ਨੇ ਹਮੇਸ਼ਾ ਉਹਨਾਂ ਨੂੰ ਰਾਜਨੀਤੀ 'ਚ ਹੀ ਦੇਖਿਆ ਹੈ। ਲੋਕ ਇਸ ਨੂੰ ਜਨਤਕ ਸੇਵਾ 'ਚ ਕੰਮ ਕਰਨ ਦੀ ਕੀਮਤ ਕਹਿੰਦੇ ਨੇ, ਪਰ ਵਿਰਾਨੀ ਦਾ ਕਹਿਣਾ ਹੈ ਕਿ ਇਸ ਤਿਆਗ ਦੀ ਅਸਲ ਸਮਝ ਕੇਵਲ ਉਸ ਨੂੰ ਹੀ ਆ ਸਕਦੀ ਹੈ ਜੋ ਇਸ ਨੂੰ ਖੁਦ ਜਿਉਂਦਾ ਹੈ। ਇਸ ਤੋਂ ਪਹਿਲਾਂ ਟਰਾਂਸਪੋਰਟ ਮੰਤਰੀ ਅਨੀਤਾ ਆਨੰਦ, ਰੂਰਲ ਡਿਵੈਲਪਮੈਂਟ ਮੰਤਰੀ ਗੁਡੀ ਹਚਿੰਗਸ, ਐਮਰਜੈਂਸੀ ਪ੍ਰੀਪੇਅਰਡਨੈਸ ਮੰਤਰੀ ਹਰਜੀਤ ਸੱਜਣ ਤੇ ਸਾਬਕਾ ਟੂਰਿਜ਼ਮ ਮੰਤਰੀ ਸੋਰਾਇਆ ਮਾਰਟੀਨੇਜ਼ ਫੈਰਾਡਾ ਮੁੜ ਫੈਡਰਲ ਚੋਣਾਂ ਨਾ ਲੜਨ ਦਾ ਐਲਾਨ ਕਰ ਚੁੱਕੇ ਨੇ। ਫੈਰਾਡਾ ਨੇ ਪਿਛਲੇ ਹਫ਼ਤੇ ਕੈਬਨਿਟ ਤੋਂ ਅਸਤੀਫਾ ਦਿੱਤਾ ਸੀ ਕਿਉਂਕਿ ਉਹ ਮੌਂਟਰੀਅਲ ਦੀ ਮੇਅਰ ਦੀ ਚੋਣ ਲੜਨਗੇ। ਬਾਕੀ ਤਿੰਨੇ MP ਕੈਬਨਿਟ 'ਚ ਬਰਕਰਾਰ ਨੇ।
ਇੱਕ ਪਾਸੇ ਅਮਰੀਕਾ ਨੇ ਕੈਨੇਡਾ ਦੇ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ 25% ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਦੂਜੇ ਪਾਸੇ ਕੈਨੇਡੀਅਨ ਕਾਰੋਬਾਰੀਆਂ ਦੇ ਵਿੱਚ ਇਸ ਸੰਬੰਧੀ ਚਿੰਤਾਵਾਂ ਵੱਧ ਗਈਆਂ ਨੇ। ਹੁਣ ਕਾਰੋਬਾਰੀ ਗਰੁੱਪਸ ਨੇ ਸਟੀਲ ਐਲੂਮੀਨੀਅਮ ਟੈਰਿਫ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ ਤੇ ਕੈਨੇਡੀਅਨ ਸਰਕਾਰ ਨੂੰ ਕਿਹਾ ਹੈ ਕਿ ਇਸ ਸੰਬੰਧੀ ਠੋਸ ਕਦਮ ਚੁੱਕੇ ਜਾਣੇ ਚਾਹੀਦੇ ਨੇ। ਕੈਨੇਡਾ ਦੇ ਕਾਰੋਬਾਰੀ ਵਕਾਲਤ ਸਮੂਹ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਤੇ ਅਮਰੀਕੀ ਟੈਰਿਫ ਲਗਾਉਣ ਦੇ ਵਾਅਦੇ ਤੋਂ ਬਾਅਦ ਸਰਕਾਰ ਤੋਂ ਕਾਰਵਾਈ ਦੀ ਮੰਗ ਕਰ ਰਹੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ 12 ਮਾਰਚ ਤੋਂ ਆਪਣੇ ਦੇਸ਼ 'ਚ ਆਯਾਤ ਕੀਤੇ ਜਾਣ ਵਾਲੇ ਸਟੀਲ ਅਤੇ ਐਲੂਮੀਨੀਅਮ ਤੇ 25% ਟੈਰਿਫ ਲਗਾਉਣ ਦੇ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਨੇ। ਕੈਨੇਡੀਅਨ ਚੈਂਬਰ ਆਫ ਕਾਮਰਸ ਦੀ ਪ੍ਰਧਾਨ ਅਤੇ CEO ਕੈਂਡੇਸ ਲੇਇੰਗ ਨੇ ਇੱਕ ਬਿਆਨ 'ਚ ਕਿਹਾ ਕਿ ਇਹ ਕਦਮ ਕਈ ਪੱਧਰਾਂ ਤੇ ਗਲਤ ਹੈ। ਟੋਰਾਂਟੋ ਰੀਜਨ ਬੋਰਡ ਆਫ ਟ੍ਰੇਡ ਦੇ ਪ੍ਰਧਾਨ ਅਤੇ CEO ਗਾਇਲਜ਼ ਗੈਰਸਨ ਨੇ ਵੀ ਕਿਹਾ ਕਿ ਇਸ ਤਰ੍ਹਾਂ ਦੀ ਭਾਵਨਾ ਪ੍ਰਗਟਾਈ ਗਈ ਹੈ, ਜਿਨ੍ਹਾਂ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਸਾਡੀ ਆਰਥਿਕਤਾ ਅਤੇ ਕੈਨੇਡਾ ਦੀ ਆਰਥਿਕ ਪ੍ਰਭੂਸੱਤਾ ਨੂੰ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਗੈਰਸਨ ਦੇ ਇੱਕ ਬਿਆਨ ਵਿੱਚ ਟੈਰਿਫਾਂ ਦੇ ਜਵਾਬ 'ਚ ਕੈਨੇਡੀਅਨ ਸਰਕਾਰ ਲਈ ਟੋਰਾਂਟੋ ਰੀਜਨ ਬੋਰਡ ਆਫ ਟ੍ਰੇਡ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਦੀ ਇੱਕ ਸੂਚੀ ਸ਼ਾਮਿਲ ਸੀ, ਜਿਸ 'ਚ ਇੱਕ ਚੀਜ਼ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਕਾਰੋਬਾਰਾਂ ਦੇ ਘਰੇਲੂ ਬਾਜ਼ਾਰ ਦੀ ਰੱਖਿਆ ਲਈ ਅਮਰੀਕਾ ਉੱਤੇ ਜਵਾਬੀ ਟੈਰਿਫ ਲਗਾਉਣਾ ਸੀ। ਸੂਚੀ ਦੇ ਇੱਕ ਹੋਰ ਨੁਕਤੇ 'ਚ ਰਾਸ਼ਟਰੀ ਊਰਜਾ ਅਤੇ ਮਹੱਤਵਪੂਰਨ ਖਣਿਜ ਪ੍ਰੋਜੈਕਟਾਂ ਨੂੰ ਸ਼ੁਰੂ ਕਰਨ ਅਤੇ ਤੇਜ਼ ਕਰਨ ਦੇ ਯਤਨ 'ਚ ਵਿਆਪਕ ਅਤੇ ਸੁਧਾਰਾਂ ਦੀ ਮੰਗ ਕੀਤੀ ਗਈ ਹੈ। ਗੈਰਸਨ ਦਾ ਕਹਿਣਾ ਹੈ ਕਿ ਜੇਕਰ ਸਾਨੂੰ ਆਪਣੇ ਸਭ ਤੋਂ ਵੱਡੇ ਵਪਾਰਕ ਭਾਈਵਾਲ ਅਤੇ ਭਰੋਸੇਮੰਦ ਸਹਿਯੋਗੀ ਤੋਂ ਬਿਨਾਂ ਇਕੱਲੇ ਹੀ ਇਸ ਨੂੰ ਚਲਾਉਣ ਲਈ ਮਜਬੂਰ ਹੋਣਾ ਪੈਂਦਾ ਹੈ, ਤਾਂ ਸਾਨੂੰ ਤੁਰੰਤ ਇੱਕ ਕੁਸ਼ਲ ਰਾਸ਼ਟਰੀ ਅਰਥ ਵਿਵਸਥਾ ਦੀ ਜ਼ਰੂਰਤ ਹੈ ਜੋ ਮੌਜੂਦਾ ਮਹਿੰਗੇ ਵਿਖੰਡਨ ਦੀ ਬਜਾਏ ਚੋਟੀ ਦੇ 10 ਵਿਸ਼ਵ ਅਰਥ ਵਿਵਸਥਾ ਦੇ ਅਸਲ ਪੈਮਾਨੇ ਨੂੰ ਦਰਸਾਉਂਦਾ ਹੋਵੇ। US ਨੈਸ਼ਨਲ ਟ੍ਰੇਡ ਐਡਮਿਨਿਸਟ੍ਰੇਸ਼ਨ ਦੇ ਆંકੜੇ ਦਰਸਾਉਂਦੇ ਨੇ ਕਿ ਸੰਯੁਕਤ ਰਾਜ ਅਮਰੀਕਾ ਕੈਨੇਡਾ ਦਾ ਐਲੂਮੀਨੀਅਮ ਦਾ ਸਭ ਤੋਂ ਵੱਡਾ ਬਾਜ਼ਾਰ ਹੈ। ਪਿਛਲੇ ਸਾਲ ਅਮਰੀਕਾ ਨੂੰ 3 ਮਿਲੀਅਨ ਟਨ ਤੋਂ ਵੱਧ ਦਾ ਨਿਰਯਾਤ ਕੀਤਾ ਗਿਆ ਸੀ। BMO ਦੇ ਅਰਥ ਸ਼ਾਸਤਰੀ ਰੋਬਰਟ ਕਾਫਸਿਕ ਦਾ ਕਹਿਣਾ ਹੈ ਕਿ ਪਿਛਲੇ ਸਾਲ ਕੈਨੇਡਾ ਦਾ ਅਮਰੀਕਾ ਨੂੰ ਕੁੱਲ ਸਟੀਲ ਅਤੇ ਐਲੂਮੀਨੀਅਮ ਨਿਰਯਾਤ $35 ਬਿਲੀਅਨ ਸੀ, ਜਾਂ GDP ਦਾ ਲਗਭਗ 1% ਸੀ। ਕਾਫਸਿਕ ਨੇ ਕਿਹਾ ਹੈ ਕਿ ਅਸੀਂ ਹੋਰ ਖੋਜ ਕਰ ਸਕਦੇ ਹਾਂ ਤੇ ਦੇਖ ਸਕਦੇ ਹਾਂ ਕਿ ਅਮਰੀਕਾ ਦੇ ਸਟੀਲ ਤੇ ਐਲੂਮੀਨੀਅਮ ਦੇ ਨਿਰਯਾਤ ਦਾ ਸਭ ਤੋਂ ਵੱਡਾ ਸਾਹਮਣਾ ਕਿਊਬੈਕ ਅਤੇ ਓਨਟਾਰੀਓ 'ਚ ਕਿੱਥੇ ਹੁੰਦਾ ਹੈ, ਕੋਈ ਹੈਰਾਨੀ ਦੀ ਗੱਲ ਨਹੀਂ ਹੈ। ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਵਿੰਡਸਰ ਦੇ ਸਿੱਖ ਭਾਈਚਾਰੇ ਨੇ ਔਰਤਾਂ ਦੇ ਸ਼ੈਲਟਰਾਂ ਲਈ ਬਣਾਏ ਵੈਲੈਂਟਾਈਨਜ਼ ਕੇਅਰ ਪੈਕੇਜ। ਦਿਆਲਤਾ ਤੇ ਪਿਆਰ ਵੰਡਣਾ ਸਾਡਾ ਮਕਸਦ, ਵੋਲੰਟੀਅਰਸ ਨੇ ਦਿੱਤਾ ਬਿਆਨ। ਪੰਜਾਬੀ ਮੂਲ ਦੇ ਬਲਤੇਜ ਢਿੱਲੋਂ ਸੈਨੇਟਰ ਹੋਏ ਨਿਯੁਕਤ। ਕੈਨੇਡਾ ਦੇ ਪਹਿਲੇ ਦਸਤਾਰਧਾਰੀ RCMP ਅਫਸਰ ਸਨ ਢਿੱਲੋਂ। NDP ਆਗੂ ਜਗਮੀਤ ਸਿੰਘ ਨੇ ਅਮਰੀਕਾ ਦੇ ਟੈਰਿਫ ਖਤਰਿਆਂ ਬਾਰੇ ਕੀਤੀ ਚਰਚਾ। ਟੈਸਲਾ ਆਯਾਤ ਤੇ 100% ਟੈਰਿਫ ਲਗਾਉਣ ਦੀ ਕੀਤੀ ਮੰਗ। ਚੋਣ ਪ੍ਰਚਾਰ ਦੌਰਾਨ ਬੋਲੇ ਡਗ ਫੋਰਡ ਕਿਹਾ ਦੁਬਾਰਾ ਚੁਣੇ ਜਾਣ ਤੇ ਓਨਟਾਰੀਓ ਸਰਕਾਰ ਫੰਡ ਪ੍ਰਾਪਤ ਊਰਜਾ, ਮਹੱਤਵਪੂਰਨ ਖਣਿਜ ਜਾਂ ਬੁਨਿਆਦੀ ਢਾਂਚੇ ਦੀ ਇਕੁਇਟੀ ਖਰੀਦਣ ਜਾਂ ਲੈਣ ਤੋਂ ਰੋਕ ਦੇਵੇਗੀ। ਬਿਆਨ ਚੀਨੀ ਸਰਕਾਰੀ ਮਾਲਕੀ ਵਾਲੀਆਂ ਕੰਪਨੀਆਂ ਨੂੰ ਲੈ ਕੇ ਦਿੱਤਾ ਗਿਆ। ਇਸ ਦੇ ਨਾਲ ਹੀ ਮੈਨੂੰ ਦੀ ਇਜਾਜ਼ਤ। ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।